ਚਲੋ ਉਹ ਤਾਂ ਉਹਨਾਂ ਦੀ ਨਿੱਜੀ ਲੜਾਈ ਆ, ਪਾਰਟੀ ਦਾ ਭੋਗ ਪੈਣਾ ਸੀ, ਉਹ ਪੈ ਗਿਆ ਆਮ ਆਦਮੀ ਪਾਰਟੀ ਦਾ। ਦੇਖੋ ਅਸੀਂ ਸਾਰਿਆਂ ਦੇ ਹੱਥ ਜੋੜੇ ਉਦੋਂ ਪਾਰਲੀਮੈਂਟ ਦੀਆਂ ਚੋਣਾਂ ਵੇਲੇ 2014 ਵੇਲੇ 2017 ਵੇਲੇ, ਬਈ ਇਹਨਾਂ ਤੋਂ ਬਚੋ, ਇਹ ਬਾਹਰਲੇ ਸਾਡੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਪਾਉਣ ਲੁੱਟਣ ਆਏ ਨੇ, ਇਹ ਬਾਹਰੋਂ ਪੈਸਾ ਜਿਹੜਾ ਐੱਨ ਆਰ ਆਈਆਂ ਦਾ ਸਾਡੇ ਪੰਜਾਬੀਆਂ 'ਤੇ, ਉਹਦੀ ਨਿਗਾਹ ਸਾਡੀ ਨਹੀਂ ਸੁਣੀ। ਪੰਜਾਬ ਵਾਲੇ ਬਹਿ ਗਏ ਉਸ ਝੂਠ 'ਚ, ਉਸ ਕਿਉਂਕਿ ਕਈ ਵਾਰ ਬਾਹਰਲੀਆਂ ਚੋਪੜੀਆਂ ਚੋਪੜੀਆਂ ਗੱਲਾਂ ਬੜੀਆਂ ਚੰਗੀਆਂ ਲੱਗਦੀਆਂ, ਪਿੰਡਾਂ ਦੇ ਪਿੰਡ ਸਾਫ਼ ਹੋ ਗਏ, ਵੋਟਾਂ ਪਾਤੀਆਂ, ਅਸੀਂ ਸਾਨੂੰ ਤਾਂ ਲੋਕਾਂ ਨੇ ਉਦੋਂ ਗੱਲ ਸਾਡੀ ਮੰਨੀਓ ਨਹੀਂ, ਪਰ ਉਹ ਜਿਹੜੀ ਘੜੀ ਘੁੰਮ ਕੇ ਦੁਬਾਰਾ ਆਉਂਦੀ ਆ, ਚਾਹੇ 12 ਘੰਟੇ ਬਾਅਦ ਆਵੇ ਚਾਹੇ 24 ਘੰਟੇ ਬਾਅਦ, ਉਹਨੇ ਆਉਣਾ ਦੁਬਾਰਾ। ਅਤੇ ਹੁਣ ਉਹੀ ਗੱਲ ਲੋਕਾਂ ਦੇ ਮੂਹਰੇ ਆ ਗਈ, ਅਤੇ ਅੱਜ ਬਹੁਤ ਦੁੱਖ ਹੁੰਦਾ ਵੀ ਜਿਹੜੇ ਸਾਡੇ ਨੌਜਵਾਨ, ਸਾਡੇ ਐੱਨ ਆਰ ਆਈ ਕਿਸ ਤਰੀਕੇ ਨਾਲ ਮਹਾਰਾਂ ਕੱਤ ਕੇ ਲੱਗੇ ਸੀ ਨਾਲ, ਅੱਜ ਪਤਾ ਲੱਗਦਾ ਵੀ ਅਸੀਂ ਉਹ ਐਨਰਜੀ ਵੇਸਟ ਜਿਹੜੀ ਕੀਤੀ, ਉਹ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਉਹਨਾਂ 'ਤੇ ਨਿਗਾਹ ਉਹਨਾਂ ਦੀ ਹਰਾਮ ਦੀ ਸੀ, ਅੱਜ ਕਿਵੇਂ ਬਖਸ਼ ਦਈਏ। ਅਤੇ ਇਹ ਜਿਹੜੇ ਐੱਨ ਆਰ ਆਈ ਭਰਾ ਸਾਡੇ ਉੱਥੇ ਮਿਹਨਤਾਂ ਕਰਕੇ ਜਿਨ੍ਹਾਂ ਨੇ ਪੈਸੇ ਕਮਾਏ ਆ, ਉਹਨਾਂ ਦੇ ਪੈਸੇ ਕਰੋੜਾਂ ਰੁਪਈਆ ਆਪਣੇ ਲੁੱਟ ਕੇ ਲੈ ਗਏ। ਆ ਸੰਜੇ ਸਿੰਘ ਦੁਰਗੇਸ਼ ਪਾਠਕ ਸੀ ਨਾ ਇੱਥੇ ਦੇ ਇੰਚਾਰਜ, ਦੇਖੋ ਇਹਨਾਂ ਦੀਆਂ ਕੋਠੀਆਂ, ਇਹਨਾਂ ਦੇ ਮਹਿਲ ਸਾਡੇ ਪੰਜਾਬੀਆਂ ਦੇ ਪੈਸਿਆਂ ਨਾਲ ਬਣਾਏ ਆ। ਪਰ ਮੇਰੀ ਬੇਨਤੀ ਇਹ ਆ, ਸੁਖਪਾਲ ਖਹਿਰਾ ਜੀ ਨੇ, ਉਹਨਾਂ ਦੇ 5 MLA ਜਾਂ 7 MLA ਜਿੰਨੇ ਵੀ ਸੀ, ਸਭ ਨੇ ਜਿਹੜੀਆਂ ਸਟੇਜ 'ਤੇ ਗੱਲਾਂ ਕਹੀਆਂ, ਚਾਹੇ ਰਾਏਕੋਟ ਵਾਲਾ MLA ਸੀ, ਮੇਰੀ ਉਹਨਾਂ ਅੱਗੇ ਬੇਨਤੀ ਆ ਵੀ ਆਪਣੇ ਆਪਣੇ ਥਾਣਿਆਂ 'ਚ, ਚਾਹੇ DGP ਕੋਲ ਚਲੇ ਜਾਣ, ਚਾਹੇ CM ਸਾਹਿਬ ਕੋਲ ਚਲੇ ਜਾਣ, ਸਾਰਾ ਪਲੰਦਾ ਵੀ ਸਾਡੇ ਭਾਈ ਆਹ ਲੀਡਰ ਨੇ ਸਾਤੋਂ ਇੰਨੇ ਨੇ ਲੱਖ ਰੁਪਈਆ ਟਿਕਟਾਂ ਲੈ ਕੇ, ਟਿਕਟਾਂ ਦੇਣ ਲੱਗੇ, ਇੰਨੇ ਨੇ ਸਾਤੋਂ ਪੈਸੇ ਲਏ ਨੇ, ਕੱਲ੍ਹ ਸਾਰਾ ਵੇਰਵਾ ਦੇਣ, ਇਹ ਦੱਸਣ ਵੀ ਕਿਹੜੀ ਕਿਹੜੀ ਧੀ ਭੈਣ ਦੀ ਉੱਜਤ ਇਹਨਾਂ ਨੇ ਲੁੱਟੀ ਹੈ, ਕਿਉਂਕਿ ਇਹ ਵੀ ਇਹ ਜਿਹੜੇ ਟਿਕਟਾਂ ਲਈਆਂ ਜਿਨ੍ਹਾਂ ਨੇ ਸਾਰਿਆਂ ਨੇ, ਇਹਦਾ ਮਤਲਬ ਪੰਜਾਬ ਦੀਆਂ ਬੇਟੀਆਂ, ਬਹੂ ਬੇਟੀਆਂ ਉਹਨਾਂ ਨੂੰ ਪੇਸ਼ ਕੀਤੀਆਂ ਇਹਨਾਂ ਨੇ ਪੇਸ਼ ਕਰਕੇ ਟਿਕਟਾਂ ਲਈਆਂ, ਆਪਣੇ ਅਹੁਦਿਆਂ ਲਈਆਂ, ਇਹੀ ਕਹਿ ਰਹੇ ਆ ਨਾ। ਅਤੇ ਇਸ ਕਰਕੇ ਇਹ ਸ਼ਿਕਾਇਤਾਂ ਕਰਾਉਣ, ਦਰਜ ਕਰਨ, ਦੱਸਣ ਵੀ ਅਸੀਂ ਕਿਹੜੇ ਕਿਹੜੇ ਜਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਆ, ਅਤੇ ਕਿਹੜੀ ਕਿਹੜੀ ਸਾਡੀਆਂ ਬਹੂਆਂ ਬੇਟੀਆਂ ਭੈਣਾਂ ਮਾਵਾਂ ਸਾਡੀਆਂ ਕਿਹਨਾਂ ਦੀ ਇਹਨਾਂ ਨੇ ਇੱਜ਼ਤ 'ਤੇ ਹੱਥ ਪਾਇਆ, ਉਹ ਵੇਰਵਾ ਇਹਨਾਂ ਕੋਲ ਆ। ਉਹ ਜੇ ਇਹ ਥੋੜ੍ਹਾ ਜਿਹਾ ਵੀ ਇਹ ਕਹਿੰਦੇ ਨਾ ਅਸੀਂ ਪੰਜਾਬ ਦੇ ਹਾਂ, ਅਤੇ ਉਹ ਸਾਰੀ ਜਿਹੜੀ ਰਿਪੋਰਟ ਆ ਉਹ ਛਾਣਬੀਣ ਆਪਣੇ ਆਪ ਸਰਕਾਰ ਕਰ ਲੂਗੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ, ਕਾਂਗਰਸ ਸਰਕਾਰ ਕਰ ਲੂ, ਪਰ ਉਹਦੇ ਬਾਰੇ ਸੱਚ ਜਾਂ ਤਾਂ ਆਪਣੇ ਆਪਣੇ ਥਾਣਿਆਂ 'ਚ ਜਾ ਕੇ, ਜਿਹੜੇ ਵੀ ਪੁਲਿਸ ਸਟੇਸ਼ਨ ਇਹਨਾਂ ਨੂੰ ਪੈਂਦੇ ਆ, ਜਾ ਕੇ ਉੱਥੇ ਉਹਨਾਂ ਖਿਲਾਫ਼ ਸ਼ਿਕਾਇਤ ਦਰਜ ਕਰਵਾ ਦੇਣ ਵੀ ਆਹ ਲੀਡਰਾਂ ਨੇ ਸਾਡੀਆਂ ਬਹੂਆਂ ਭੈਣਾਂ ਬੇਟੀਆਂ 'ਤੇ ਹੱਥ ਪਾਇਆ ਸੀ, ਅਤੇ ਇੰਨੇ ਇੰਨੇ ਪੈਸੇ ਅਸੀਂ ਦਿੱਤੇ ਸੀ। ਜੇ ਝੂਠ ਬੋਲਣਾ ਹੈ, ਜੇ ਲੋਕਾਂ ਨੂੰ ਗੁੰਮਰਾਹ ਕਰਨਾ, ਜਿਵੇਂ ਦੋਸਤ ਤੁਸੀਂ 14 'ਚ ਕੀਤਾ ਜਾਂ 17 'ਚ ਕੀਤਾ, ਫਿਰ ਉਹ ਅਖਬਾਰਾਂ ਦੀਆਂ ਖਬਰਾਂ ਬਣਾਉਣੀਆਂ, ਉਹ ਬਣਾ ਜੋ ਮਰਜ਼ੀ ਬਣਾਈ ਜਾਓ, ਪਰ ਜੇ ਤੁਸੀਂ ਹਤੈਸ਼ੀ ਹੋ ਪੰਜਾਬੀਆਂ ਦੇ, ਪੰਜਾਬ ਦੇ ਬਾਹਰ ਰਹਿੰਦੇ ਐੱਨ ਆਰ ਆਈਆਂ ਦੇ, ਜੇ ਤੁਸੀਂ ਮਾੜੀ ਮੋਟੀ ਤੁਹਾਡੇ ਮਨ 'ਚ ਉਹਨਾਂ ਪ੍ਰਤੀ ਕੋਈ ਜਗ੍ਹਾ ਹੈਗੀ ਆ, ਤਾਂ ਸਾਰੀ ਇਹ ਰਿਪੋਰਟ ਵੀ ਕਿਹਨੇ ਕਿਹਨੇ ਪੈਸਾ ਕਿੰਨਾ ਕਿੰਨਾ ਲਿਆ, ਕਿਹਨੇ ਕਿਹਨੇ ਕਿਹੜੀ ਧੀ ਭੈਣ 'ਤੇ ਇੱਜ਼ਤ 'ਤੇ ਹੱਥ ਪਾਇਆ, ਅਤੇ ਕਿਹਨੇ ਕਿਹਨੇ ਉਹਨਾਂ ਨੂੰ ਇਹ ਹੱਥ ਪਾਉਣ ਦੀ ਵਿੱਚ ਰੋਲ ਕਿਹਦਾ ਸੀ ਪੰਜਾਬੀਆਂ ਦਾ, ਕਿਉਂਕਿ ਤੁਸੀਂ ਉਹ ਸੀ ਪਾਰਟੀ ਵਾਲੇ, ਤੁਸੀਂ ਉਹ ਟਿਕਟਾਂ ਲੈਣੀਆਂ ਸੀ, ਤੁਸੀਂ ਉਹ ਅਹੁਦੇ ਲੈਣੇ ਸੀ, ਇਹਦਾ ਮਤਲਬ ਤੁਸੀਂ ਉਸ ਕੰਮ ਦੇ ਵਿੱਚ ਪੈਸੇ ਦੇ, ਅਤੇ ਇਹ ਜਿਹੜਾ ਸਾਡੀਆਂ ਧੀਆਂ ਭੈਣਾਂ 'ਤੇ ਇੱਜ਼ਤ 'ਤੇ ਹੱਥ ਪਾਇਆ, ਉਹਦਾ ਤੁਸੀਂ ਵੀ ਉਹਦੇ ਵਿੱਚੋਂ, ਤੁਸੀਂ ਉਹ ਬਚ ਨਹੀਂ ਸਕਦੇ। ਅੱਜ ਤੁਹਾਨੂੰ ਅਹੁਦਿਆਂ ਤੋਂ ਲਾਹਤਾ ਤਾਂ ਤੁਹਾਨੂੰ ਇਹ ਗੱਲਾਂ ਯਾਦ ਆ ਗਈਆਂ, ਅਤੇ ਇਸ ਕਰਕੇ ਪੰਜਾਬ ਤੁਹਾਨੂੰ ਉਦੋਂ ਹੀ ਮਾਫ਼ ਕਰੂਗਾ ਜਦੋਂ ਸੱਚਾਈ ਤੁਸੀਂ ਲੋਕਾਂ ਦੇ ਮੂਹਰੇ ਰੱਖੋਗੇ।